आज दे अपने करंट अफेयर्स 25 जुलाई 2021 दे सब तो पहला जेड़ा करंट अफेयर है अपनी आईपीसी दी तारा 124A ठीक है पेपर जे इंग्लिश लिखा जे 124A तो ए जेड़ी तारा हैगी आईपीसी दी 124A ए ना गल करदी है किसी दे उत्ते भी सेडिशन दे चार्ज लगाने दे ठीक है सडिशन हुंदा की है देखो अपने ना ये चीज ये ना बहुत ही ज्यादा जड़ी जो खबरां च रहिंदी है ना सरकार 124A नूं ना बहुत गलत तरीके नाल यूज करदी है वैसे होना ये चाहिए कि जे कोई भी आदमी भारत के खिलाफ किसी नूं भी भड़काण की कोशिश करे किसी भारत के नागरिक नूं तो उहदे खिलाफ 124A लगनी चाहिए है पर यह 24A च लिखिया की है 24A च लिखिया है कि कोई भी भारत का कोई भी बंदा भारत की सरकार के खिलाफ किसी नूं भी बोलता होया पाया गया उन्हें ये थले ना सज़ा सुनाने का प्रोविजन है कि जेल हो सकती है इस थले पर गल यही है कि हुण सरकार इहदा फिर गलत इस्तेमाल कित्थे करती है जेड़े हुण थोड़े कोई भी सरकार के खिलाफ नारे ला रहे हैं कोई भी सरकार के खिलाफ मतलब मोर्चा कढ़िया कुछ भी है कोई भी सरकार के खिलाफ कुछ लिखता क्रिटिसिज्म ही लिखता कि आह साड़ी सरकार सानू आ नहीं दे रही सरकार चक के उन्होंने भी आह 124A लगा देंदी है तो एक तरीके नाल जिहड़ी थोड़ी राइट टू स्पीच है जिहड़ा थोड़ा बोलण दा अपने आप एक्सप्रेस करने का अधिकार है वो सारा ये थले खत्म किया पे तो इस कारण ये थोड़ी जी न्यूज़ इस चक्कर च ये खबरों में बनी रहती है ठीक है ये जिहड़ा ओरिजिनली जिहड़ा ये प्रोविजन है 124A का ये 1860 में पाया गया सी थोड़े ब्रिटिश जो सरकार जो इंडिया सी उदो उन्होंने बनाया सी और उदो बाद भी इनू कदे डिलीट नहीं मारिया ठीक है हटाया नहीं कदे इनू ते अज जिहड़ियां थोड़ियां सरकारां है इहदा बहुत ही गलत इस्तेमाल इसे तरीके नाल करदी है ठीक है बस वर्ड बदलता पहला सीगा कि ब्रिटिश सरकार के खिलाफ कोई भी बोलूगा उन्हें जेल हो जूगी उस जमाने च पता ही है अपने जिन्हें भी आजादी लिए लड़ रहे सी लोकी उन्होंने यही चक्कर जेल च पा देंदे सी क्योंकि वह सरकार के खिलाफ बोलते सी ते हुण अपनी सरकार की है चाहे आप डेमोक्रेसी बन गए हैं ठीक है गणतंत्र बन गए हैं तां वी ये डर विच लोकी कई बोलते ही नहीं है सरकार के खिलाफ कि कितने जेल ना हो जाए क्योंकि 124A नूं सरकार बहुत गलत यूज करती है। अगला जिहड़ा करंट अफेयर है वह हैगा थोक कीमत सूचक अंक या जिन्हों इंग्लिश कहते होलसेल प्राइस इंडेक्स ठीक है एक की चीज है देखो जिहड़ी थोड़ी पूरी अर्थव्यवस्था जिहड़ी अपनी पूरी आर्थिक स्थिति है इनू लगातार सरकार नू देखना जरूरी हुंदा है कि अपनी जिहड़ी आर्थिकता हैगी है जिहड़ी अपनी इकोनमी है ये वध रही है या घट रही है हुण इनू देखण दे दो जगह वा या तो जिहड़ियां अपनियां फैक्टरियां लगियां हुई हैं आप फैक्टरी लैवल से देख सकते हैं या जिहड़ी अपनी मार्केट है जिथों आप जाके समान खरीदते हैं उत्थों जाके देख सकते हैं दोनों साइड से पता चल सकते ना कि अपनी आर्थिकता वध रही है या घट रही है हुण देखो आपां नूं कई बारी हुंदा कि यार तुसीं इकोनॉमी दे सब्जेक्ट डिटेल नाल पढ़ोगे जदों पूरा इकोनॉमी दा सब्जेक्ट आऊगा ये चीज कंसैप्ट डिटेल च आउंदा है हुण आपां नूं कई बारी लग सकदा है कि कोई चीज कि अपनी जिहड़ी इकोनॉमी है अपनी जिहड़ी इंडिया की आर्थिकता है ये वध रही है पर असल च वध नहीं रही हो सकती ये किदां आपां नूं लग सकदा है देखो आप जिन्नी भी अपनी आर्थिकता अपने जिहड़ी पूरे भारत की है इनू पैसे विच तोलदे हैं कि किन्ने पैसे का समान बनिया या किन्ने पैसे का समान विकिया ये फैक्टरी के लैवल ते मार्केट के लैवल ते देखण दा ही है ना कि किन्ना समान या तो बनिया या किन्ने च विकिया उहदा जिहड़ा आपां टोटल कर लांगे कि किन्ने पैसे होए वह तो पता चलूगा जे पिछले साल तो ज़्यादा दा समान विकिया इस साल तो ओबियसली इकोनमी कितने ना कितने वधी होगी ना ताही समान ज़्यादा विकिया जे नहीं वधी होगी तो समान भी नहीं विकिया होगा ठीक है तो आप इस तरीके नाल ही सारी चीज़ों नूं देखते हैं पर हुण तकलीफ कितने आती है जदों अपनी महंगाई होंदी है हुण एक एग्जाम्पल लैने कि लेट्स सपोज़ तुसीं पिछले साल मार्केट च कोई बिस्किट का पैकेट लैन गए आप सिर्फ एक बिस्किट के पैकेट नूं लैके चलते हैं बिस्किट का पैकेट पिछले साल 10 रुपए का सी ते मैं कहना कि पूरे साल विच
ਇਹ ਕੋਈ ਇਕਨੋਮੀ ਹੈ ਜਿੱਥੇ ਸਿਰਫ ਬਿਸਕਿਟ ਦੇ ਪੈਕਟ ਹੀ ਬਣਦੇ ਤੇ ਬਿਸਕਿਟ ਦੇ ਪੈਕਟ ਹੀ ਵਿਕਦੇ ਆ, ਲੋਕੀ ਹੋਰ ਕੁਛ ਨਹੀਂ ਖਾਂਦੇ, ਬਸ ਇਦਾਂ ਸਪੋਜ਼ ਕਰ ਲਓ। ਤੇ 1,000 ਪੈਕਟ ਉਹਨਾਂ ਨੇ ਪਿਛਲੇ ਸਾਲ ਵੇਚੇ ਤਾਂ ਉਹਨਾਂ ਦੀ GDP ਕਿੰਨੀ ਬਣ ਜੂਗੀ? 10,000 ਰੁਪਏ। ਜਿੰਨਾ ਸਮਾਨ, ਜਿੰਨੇ ਦਾ ਸਮਾਨ ਸੀ ਤੇ ਜਿੰਨਾ ਸਮਾਨ ਵਿਕਿਆ ਉਹ ਟੋਟਲ, ਮਤਲਬ ਮੈਂ ਇਹ ਕਹਿ ਰਿਹਾ ਕਿ ਦੇਸ਼ 'ਚ ਬਣਦਾ ਹੀ ਸਿਰਫ ਇਹ ਹੈ, ਤਾਂ 10,000 ਦਾ ਹੋਇਆ। ਜੇ ਆਪਣੀ ਇਸ ਇਕੋਨਮੀ 'ਚ ਮਹਿੰਗਾਈ ਹੋ ਗਈ ਆ, ਜਿਹੜਾ ਬਿਸਕਿਟ ਦਾ ਪੈਕਟ ਸੀ ਇਹ 10 ਦੀ ਜਗ੍ਹਾ 20 ਰੁਪਏ ਦਾ ਹੋ ਜਾਂਦਾ ਤੇ ਵਿਕੇ 1,000 ਹੀ ਆ, ਦੇਖਣ ਨੂੰ ਇਹ ਨਹੀਂ ਲੱਗੂਗਾ ਕਿ ਦੁੱਗਣਾ ਸਮਾਨ ਵਿਕਿਆ। ਜੇ ਮੈਂ ਸਿਰਫ ਪ੍ਰਾਈਸ 'ਚ ਤੋਲਾਂ ਤਾਂ ਦੇਖਣ ਨੂੰ ਇਹ ਲੱਗ ਰਿਹਾ ਨਾ ਕਿ ਪਿਛਲੇ ਸਾਲ 10,000 ਦਾ ਸਮਾਨ ਵਿਕਿਆ ਸੀ, ਇਸ ਸਾਲ 20,000 ਦਾ ਸਮਾਨ ਵਿਕਿਆ, ਤਾਂ ਡਬਲ ਸਮਾਨ ਆਪਾਂ ਵੇਚਤਾ ਤਾਂ ਆਪਣੀ ਇਕੋਨਮੀ ਵੱਧ ਰਹੀ ਹੈ। ਪਰ ਰਿਐਲਿਟੀ ਕੀ ਹੈ ਕਿ ਆਪਣਾ ਪੈਕਟ ਮਹਿੰਗਾ ਹੋਇਆ, ਆਪਣੀ ਇਕੋਨਮੀ, ਆਪਣੀ ਆਰਥਿਕਤਾ ਕੋਈ ਸੁਧਾਰ ਨਹੀਂ ਹੋਇਆ ਉਹਦੇ ਵਿੱਚ, ਆਰਥਿਕ ਸਥਿਤੀ ਵਿੱਚ ਕੋਈ ਸੁਧਾਰ ਨਹੀਂ ਹੈ, ਆਰਥਿਕਤਾ 'ਚ ਆਪਾਂ ਉੱਥੇ ਹੀ ਫਿਰਦੇ ਹਾਂ। ਠੀਕ ਹੈ, ਕੱਲ੍ਹ ਵੀ 1,000 ਪੈਕਟ ਸੀ, ਅੱਜ ਵੀ। ਤਾਂ ਇਹ ਦੇਖਣ ਲਈ ਤੁਹਾਡੇ ਸਰਕਾਰ 2 ਇੰਡੈਕਸ ਯੂਜ ਕਰਦੀ, ਉਹਨਾਂ ਵਿੱਚੋਂ ਅੱਜ ਇੱਕ ਇੰਡੈਕਸ ਤੁਹਾਡਾ ਖਬਰਾਂ ਵਿੱਚ ਹੈ। ਇੱਕ ਹੈਗਾ ਜਿਹੜਾ ਥੋਕ ਕੀਮਤ ਸੂਚਕ ਅੰਕ ਹੈ, ਹੋਲਸੇਲ ਪ੍ਰਾਈਜ਼ ਇੰਡੈਕਸ ਜਿਹਨੂੰ ਕਹਿੰਦੇ ਆ। ਇਹ ਕੀ ਕਰਦਾ, ਜਿਹੜਾ ਫੈਕਟਰੀ ਲੈਵਲ ਤੇ ਕਿੰਨਾ ਸਮਾਨ ਬਣਿਆ ਇਸ ਚੀਜ਼ ਨੂੰ ਦੇਖਦਾ, ਤੇ ਇਹ ਚੀਜ਼ ਨੂੰ ਦੇਖ ਕੇ ਫੈਸਲਾ ਲਗਾਉਂਦਾ ਕਿ ਆਪਣੀ ਕੀ ਆਰਥਿਕਤਾ ਵੱਧ ਰਹੀ ਹੈ ਜਾਂ ਨਹੀਂ ਵੱਧ ਰਹੀ ਜਾਂ ਘੱਟ ਰਹੀ ਹੈ, ਜੋ ਵੀ ਚੀਜ਼ ਹੈ ਉਹ ਇਸ ਦੇ ਮੁਤਾਬਿਕ ਦੇਖਦਾ। ਤਾਂ ਇਹਦੀ ਇਹੀ ਖਬਰ ਹੈ ਕਿ ਇਹ ਨਾ ਥੱਲੇ ਗਿਰ ਰਹੀ ਹੈ। ਤਾਂ ਯਾਨੀ ਕਿ ਜਿਹੜੀਆਂ ਤੁਹਾਡੀ ਫੈਕਟਰੀਆਂ ਹੈ ਉਹਨਾਂ ਵਿੱਚ ਪਹਿਲਾਂ ਨਾਲੋਂ ਸਮਾਨ ਘੱਟ ਬਣ ਰਿਹਾ। ਤਾਂ ਘੱਟ ਬਣਨ ਦਾ ਮਤਲਬ ਕੀ ਹੈ, ਫੈਕਟਰੀਆਂ ਸਮਾਨ, ਦੇਖੋ ਜੇ ਤਾਂ ਮੇਰੀ ਸਪੋਜ਼ ਮੇਰੀ ਕੋਈ ਫੈਕਟਰੀ ਆ, ਮੇਰਾ ਸਮਾਨ ਦੜਾਦੜ ਵਿਕ ਰਿਹਾ ਜਿੰਨਾ ਵੀ ਮੈਂ ਬਣਾਈ ਜਾ ਰਿਹਾ, ਤਾਂ ਮੈਨੂੰ ਪ੍ਰੋਡਕਸ਼ਨ ਵਧਾਉਣੀ ਪਊਗੀ ਨਾ। ਇਹਦਾ ਇਹ ਮਤਲਬ ਹੈ ਕਿ ਜਿਹੜੀ ਤੁਹਾਡੀ ਫੈਕਟਰੀ ਆ ਉਹਨਾਂ ਦਾ ਸਮਾਨ ਵਿਕਣਾ ਘੱਟ ਹੋ ਰਿਹਾ, ਯਾਨੀ ਕਿ ਤੁਹਾਡੇ ਮਾਰਕੀਟ 'ਚ ਲੋਕੀ ਸਮਾਨ ਖਰੀਦ ਨਹੀਂ ਰਹੇ। ਤਾਂ ਕਿਤੇ ਨਾ ਕਿਤੇ ਇਹਦਾ, ਜਦੋਂ ਆਪਾਂ ਮਾਰਕੀਟ ਸ਼ੋਪਿੰਗ ਸ਼ੁਪਿੰਗ ਨਹੀਂ ਕਰਦੇ, ਚੀਜ਼ਾਂ ਨਹੀਂ ਖਰੀਦਦੇ, ਉਹਦਾ ਆਖਰੀ 'ਚ ਅਸਰ ਪੂਰੀ ਇਕੋਨਮੀ ਜਾਂ ਅਰਥਵਿਵਸਥਾ 'ਤੇ ਆਉਂਦਾ, ਉਹ ਇਸੇ ਤਰੀਕੇ ਨਾਲ ਆਉਂਦਾ, ਕਿਉਂਕਿ ਅਲਟੀਮੇਟਲੀ ਫਿਰ ਇਕੋਨਮੀ ਵਿੱਚ ਪੈਸਾ ਵੀ ਨਹੀਂ ਆਊਗਾ, ਅਤੇ ਉੱਥੇ ਇਹ ਸਾਰੀ ਚੀਜ਼ਾਂ ਅਸਰ ਦਿਖਾਉਂਦੀਆਂ। ਫਿਰ ਲੋਕਾਂ ਦੀਆਂ ਨੌਕਰੀਆਂ ਜਾਣਗੀਆਂ ਜਿਹੜੇ ਫੈਕਟਰੀ 'ਚ ਲੱਗੇ ਆ, ਹੁਣ ਜੇ ਫੈਕਟਰੀ ਦਾ ਸਮਾਨ ਨਹੀਂ ਵਿਕ ਰਿਹਾ ਉਹਨਾਂ ਦੀਆਂ ਨੌਕਰੀਆਂ ਜਾਣਗੀਆਂ, ਉਹਨਾਂ ਦੀਆਂ ਨੌਕਰੀਆਂ ਜਾਣਗੀਆਂ, ਤਾਂ ਜਿਹੜੇ ਉਹ ਪੈਸੇ ਕਮਾ ਕੇ, ਹੁਣ ਦੇਖੋ ਕੋਈ ਵੀ ਬੰਦਾ ਜਿੰਨੇ ਵੀ ਪੈਸੇ ਕਮਾਉਂਦਾ ਉਹ ਕਿਤੇ ਨਾ ਕਿਤੇ ਮਾਰਕੀਟ ਵਿੱਚ ਖਰਚ ਵੀ ਕਰਦਾ ਨਾ। ਆਪਾਂ ਨੂੰ ਜਿਹੜਾ ਵੀ ਸਮਾਨ ਚਾਹੀਦਾ, ਕੁਛ ਵੀ ਚਾਹੀਦਾ, ਆਪਾਂ ਉਹਦੇ ਲਈ ਪੈਸੇ ਦਿੰਦੇ ਹਾਂ, ਸਮਾਨ ਖਰੀਦਦੇ ਹਾਂ, ਅਤੇ ਉਹੀ ਚੀਜ਼ ਇੱਥੇ ਆ ਜਾਂਦੀ ਹੈ। ਠੀਕ ਹੈ, ਅਤੇ ਇਸ ਤਰੀਕੇ ਨਾਲ ਇਹ ਪੂਰਾ ਇੰਡੈਕਸ ਇਹੀ ਚੀਜ਼ਾਂ ਮੇਜਰ ਕਰਦਾ। ਅਤੇ ਸਰਕਾਰ ਜਿੰਨਾ ਵੀ ਫੈਕਟਰੀ 'ਚ ਸਮਾਨ ਬਣਦਾ, ਇਸ ਸਾਲ ਦੇ PCS ਦਾ ਕੁਸ਼ਚਨ ਵੀ ਸੀਗਾ, ਹੋਲਸੇਲ ਪ੍ਰਾਈਜ਼ ਇੰਡੈਕਸ, ਇਹਦੇ ਨਾਲ ਰਿਟੇਲ ਪ੍ਰਾਈਜ਼ ਇੰਡੈਕਸ ਵੀ ਆਇਆ ਹੋਇਆ ਸੀ, ਦੋਨੋਂ ਚੀਜ਼ਾਂ ਕੁਸ਼ਚਨ ਸੀ। ਤਾਂ ਇੱਕ ਅੱਜ ਆਪਾਂ ਕਰੰਟ ਅਫੇਅਰਸ ਕਰ ਰਹੇ ਹਾਂ, ਦੂਜਾ ਵੀ ਆ ਜਾਊਗਾ ਕਿਸੇ ਨਾ ਕਿਸੇ ਟਾਈਮ ਕਰੰਟ ਅਫੇਅਰ 'ਤੇ। ਅੱਜ ਇਹਦਾ ਡੇਟਾ ਆਇਆ, ਥੋੜ੍ਹੇ ਦਿਨਾਂ ਬਾਅਦ ਉਹਦਾ ਡੇਟਾ ਵੀ ਆ ਜਾਊਗਾ, ਤਾਂ ਫਿਰ ਉਹਦਾ ਵੀ ਆ ਜਾਊਗੀ। ਇਹ ਟੋਟਲ 697 ਆਈਟਮਸ ਹੈਗੀਆਂ ਜਿਨ੍ਹਾਂ ਨੂੰ ਦੇਖ ਕੇ ਆਪਾਂ ਅੰਦਾਜ਼ਾ ਲਗਾਉਂਦੇ ਹਾਂ ਕਿ ਆਪਣੀ ਇਕੋਨਮੀ ਵੱਧ ਰਹੀ ਹੈ ਜਾਂ ਗਿਰ ਰਹੀ ਹੈ। ਠੀਕ ਹੈ, ਇਹ ਤੁਸੀਂ ਇਕੋਨਮੀ ਦੇ ਸਬਜੈਕਟ 'ਚ ਡਿਟੇਲ ਨਾਲ ਵੀ ਪੜ੍ਹੋਗੇ, ਪਰ ਇੱਥੇ ਕਿਹੜੀ ਕਿਹੜੀ ਚੀਜ਼ ਨੂੰ ਦੇਖਿਆ ਜਾਂਦਾ ਇਹ ਪੂਰੀ ਚੀਜ਼ ਡਿਟੇਲ 'ਚ ਲਿਖੀ ਹੈ। ਇਸ ਸਾਲ ਦੇ UPSC, ਆਹ ਜਿਹੜਾ ਪੂਰਾ ਆਹ ਟੋਪਿਕ ਹੈ ਨਾ ਹੋਲਸੇਲ ਪ੍ਰਾਈਜ਼ ਇੰਡੈਕਸ ਦਾ, ਇਸ ਸਾਲ UPSC ਵਿੱਚ ਵੀ ਆਇਆ ਸੀ, ਮਤਲਬ ਪਿਛਲੇ ਸਾਲ, ਇਸ ਸਾਲ ਨਹੀਂ, ਪਿਛਲੇ ਸਾਲ UPSC ਵਿੱਚ ਵੀ ਆਇਆ ਸੀ, ਇਸ ਸਾਲ PCS ਵਿੱਚ ਵੀ ਆਇਆ ਸੀ, ਸੇਮ ਆਲਮੋਸਟ ਮਿਲਦੇ ਜੁਲਦੇ ਕੁਸ਼ਚਨ ਆ ਗਏ ਸੀ। ਤਾਂ ਇਹ ਚੀਜ਼ ਇੰਪੋਰਟੈਂਟ ਮੰਨੀ ਜਾਂਦੀ ਹੈ, ਸਾਰੇ ਕਰੰਟ ਅਫੇਅਰ ਇੰਪੋਰਟੈਂਟ ਹੁੰਦੇ ਆ। ਚਲੋ ਇਹ ਖਾਸ ਕਰ ਇਕੋਨਮੀ ਵਿੱਚ ਤਾਂ ਹੋਰ ਵੀ ਡਿਟੇਲ 'ਚ ਪੜ੍ਹੋਗੇ। ਠੀਕ ਹੈ, ਇਹਦੇ ਨਾਲ ਹੋਰ ਵੀ ਕੁਛ ਕੰਸੈਪਟ ਜੁੜੇ ਹੋਏ ਆ ਜੋ ਇਕੋਨਮੀ ਵਿੱਚ ਓਬਵੀਅਸਲੀ ਜਿਹੜਾ ਵੀ ਟੀਚਰ ਤੁਹਾਨੂੰ ਪੜ੍ਹਾਊਗਾ ਹੋਰ ਜ਼ਿਆਦਾ ਡਿਟੇਲ 'ਚ ਪੜ੍ਹਾਊਗਾ ਤਾਂ ਉੱਥੇ ਆਊਗਾ। ਅਗਲਾ ਜਿਹੜਾ ਕਰੰਟ ਅਫੇਅਰ ਆ ਉਹ ਹੈਗਾ ਕਾਰਪੋਰੇਟ ਸਮਾਜਿਕ ਜ਼ਿੰਮੇਵਾਰੀ, ਜਿਹਨੂੰ ਇੰਗਲਿਸ਼ 'ਚ ਕਹਿੰਦੇ ਆ ਕਾਰਪੋਰੇਟ ਸੋਸ਼ਲ ਰਿਸਪੋਂਸੀਬਿਲਿਟੀ। ਠੀਕ ਹੈ, ਸ਼ਾਰਟ ਵਿੱਚ ਤੁਸੀਂ ਕਈ ਜਗ੍ਹਾ ਬੋਰਡ ਲੱਗੇ ਦੇਖੇ ਹੋਣੇ, CSR ਕਰਕੇ ਲਿਖਿਆ ਹੁੰਦਾ ਇੱਦਾਂ, ਕਿ ਇਸ ਕੰਪਨੀ ਦਾ CSR ਹੈ ਇਹ, ਕਾਰਪੋਰੇਟ ਸੋਸ਼ਲ ਰਿਸਪੋਂਸੀਬਿਲਿਟੀ ਹੈ, ਕਾਰਪੋਰੇਟ ਸਮਾਜਿਕ ਜ਼ਿੰਮੇਵਾਰੀ। ਹੁਣ ਹੈ ਕਿ ਇੱਕ ਨਾ ਇੱਕ ਕੰਸੈਪਟ ਬਣਾਇਆ ਤੁਹਾਡੀ ਭਾਰਤ ਦੀ ਸਰਕਾਰ ਨੇ 2013 ਵਿੱਚ, ਕੰਪਨੀ ਐਕਟ, ਤੁਹਾਡੇ 2013 ਵਿੱਚ ਐਕਟ ਬਣਾਇਆ ਤੇ ਉਹਦੇ ਥਰੂ ਇਹ ਲਾਗੂ ਕੀਤਾ ਸੀ ਕੰਪਨੀ ਐਕਟ। ਇਹਦੇ ਅੰਦਰ ਹੈ ਕਿ ਤੁਹਾਡੀ ਜਿੰਨੀਆਂ ਵੀ ਪ੍ਰਾਈਵੇਟ ਕੰਪਨੀਆਂ, ਈਵਨ ਸਰਕਾਰੀ ਕੰਪਨੀਆਂ, ਸਾਰੀ ਕੰਪਨੀਆਂ ਸਰਕਾਰੀ ਹੋਣ ਚਾਹੇ ਪ੍ਰਾਈਵੇਟ ਹੋਣ, ਜਿਹੜੀਆਂ
ਤੁਹਾਡੇ ਸਾਲ ਦਾ 3 ਸਾਲ ਦਾ ਟਰਨਓਵਰ ਜਿਨ੍ਹਾਂ ਦਾ ਇੱਥੇ ਲਿਖਿਆ ਹੋਇਆ 5 ਬਿਲੀਅਨ ਤੋਂ ਜ਼ਿਆਦਾ, 5 ਬਿਲੀਅਨ ਰੁਪਏ ਤੋਂ ਜ਼ਿਆਦਾ ਜਿਹੜੀਆਂ ਕਮਾਉਂਦੀਆਂ ਦਾ ਟਰਨਓਵਰ ਆ, ਮਤਲਬ ਉਹਨੇ ਦਾ ਬਿਜ਼ਨਸ ਕਰਦੀਆਂ, ਉਹਨਾਂ ਉੱਤੇ ਲਾਗੂ ਹੁੰਦਾ। ਉਹਦੇ ਵਿੱਚ ਕੀ ਲਿਖਿਆ ਹੋਇਆ ਹੈ ਕਿ ਜਿਹੜੀਆਂ ਕੰਪਨੀਆਂ ਇਹਨਾਂ ਨੂੰ ਆਪਣੇ ਪ੍ਰੋਫਿਟ ਦਾ ਕੁਛ ਹਿੱਸਾ ਸਮਾਜ ਦੇ ਵਿਕਾਸ ਉੱਤੇ ਖਰਚਣਾ ਪੈਣਾ। ਇੱਕ ਉਹਨਾਂ ਦੀ ਜ਼ਿੰਮੇਦਾਰੀ ਪਾਤੀ ਹੈ ਨਾ, ਦੇਖੋ ਕਾਰਪੋਰੇਟ ਦਾ ਮਤਲਬ ਹੁੰਦਾ ਕੰਪਨੀਆਂ, ਜਿਹੜੀਆਂ ਵੱਡੀਆਂ ਕੰਪਨੀਆਂ, ਉਹਨਾਂ ਦੀ ਸਮਾਜਿਕ ਜ਼ਿੰਮੇਵਾਰੀ ਉਹਨਾਂ ਨੂੰ ਇਹਦੇ ਥਰੂ ਦੱਸੀ ਜਾ ਰਹੀ ਹੈ। ਜਿਹੜੀਆਂ ਕੰਪਨੀਆਂ ਉਹਨਾਂ ਨੂੰ ਬੋਲਿਆ ਜਾ ਰਿਹਾ ਕਿ ਜਿੰਨਾ ਵੀ ਤੁਹਾਡਾ ਬਜਟ ਹੈ ਉਸ ਬਜਟ ਦਾ ਕੁਛ ਹਿੱਸਾ, ਮਤਲਬ ਹਰ ਸਾਲ ਜਿਹੜਾ ਤੁਸੀਂ ਮੁਨਾਫਾ ਕਮਾਇਆ ਪ੍ਰੋਫਿਟ ਕਮਾਇਆ ਉਹਦਾ ਕੁਛ ਹਿੱਸਾ ਤੁਸੀਂ ਸਮਾਜ ਉੱਤੇ ਵਾਪਸ ਲਗਾਓ। ਤਾਂ ਉਹ ਕਿੱਦਾਂ ਸਮਾਜ ਉੱਤੇ ਵਾਪਸ ਲਗਾ ਸਕਦੇ ਹੈ, ਜਿਹੜੀ ਹੁਣ ਜਿੰਨਾ ਵੀ ਤੁਹਾਡਾ ਮਤਲਬ ਸਮਾਜ ਆਹ ਜਿੰਨਾ ਵੀ ਪੈਸੇ ਕਮਾਏ, ਹੁਣ ਇਹਨਾਂ ਨੂੰ ਬੋਲਿਆ ਜਾਂਦਾ ਜਾਂ ਤਾਂ ਤੁਸੀਂ ਸਕੂਲ ਉੱਤੇ ਪੈਸੇ ਖਰਚੋ ਗਰੀਬੀ ਘਟਾਉਣ 'ਤੇ, ਯਾਨੀ ਕਿ ਗਰੀਬਾਂ ਨੂੰ ਘਰ ਬਣਾ ਕੇ ਦੇ ਦਿਉ, ਇੱਦਾਂ ਦੀ ਚੀਜ਼ਾਂ ਉੱਤੇ ਪੈਸੇ ਖਰਚੋ। ਹੁਣ ਇਹਦੇ ਨਾਲ ਕੀ ਹੋਊਗਾ ਕਿ ਦੇਖੋ ਹੁਣ ਇੱਥੇ ਜ਼ਿੰਮੇਦਾਰੀ ਸਿਰਫ ਤੁਹਾਡੀ ਸਰਕਾਰ ਦੀ ਨਹੀਂ ਰਹੇਗੀ ਆਹ ਚੀਜ਼ਾਂ ਦੇਣ ਦੀ। ਜਦੋਂ ਪ੍ਰਾਈਵੇਟ ਸੈਕਟਰ ਜਿਹੜਾ ਪੈਸੇ ਕਮਾ ਰਿਹਾ, ਪ੍ਰਾਈਵੇਟ ਸੈਕਟਰ ਜਾਂ ਤੁਹਾਡੀ ਸਰਕਾਰੀ ਕੰਪਨੀਆਂ ਵੀ ਜਿਹੜੀਆਂ ਵੱਡੀਆਂ ਹੈਗੀਆਂ ONGC ਵਰਗੀਆਂ, ਉਹ ਵੀ ਇਹਦੇ ਉੱਤੇ ਖਰਚ ਕਰਦੀਆਂ, ਤਾਂ ਇਹਦੇ ਨਾਲ ਆਪਣਾ ਹੋ ਕੀ ਰਿਹਾ ਕਿ ਸਰਕਾਰ ਦਾ ਇੱਕ ਤਾਂ ਭਾਰ ਘੱਟਦਾ, ਸਭ ਕੁਛ ਦੇਣ ਦੀ ਜ਼ਿੰਮੇਦਾਰੀ ਸਰਕਾਰ ਦੀ ਨਹੀਂ ਰਹਿੰਦੀ ਨਾ, ਤਾਂ ਇਹ ਸਰਕਾਰ ਦਾ ਭਾਰ ਘਟਿਆ, ਅਤੇ ਦੂਜਾ ਆਪਣੇ ਸਮਾਜ ਨਾਲ ਜਿਹੜੀਆਂ ਆਹ ਕੰਪਨੀਆਂ ਉਹ ਹੋਰ ਜ਼ਿਆਦਾ ਜੁੜਦੀਆਂ। ਇਹ ਇਸ ਲਈ ਥੋੜ੍ਹੀ, ਵੈਸੇ ਵੀ ਤੁਸੀਂ ਦੇਖੋਗੇ ਨਾ ਹਰ ਕੰਪਨੀ ਕਿਤੇ ਨਾ ਕਿਤੇ ਪੈਸੇ ਖਰਚ ਕਰਦੀ ਹੀ ਕਰਦੀ ਹੈ, ਉਹਨਾਂ ਲਈ ਇੱਕ ਤਰੀਕੇ ਦੀ ਐਡਵਰਟਾਈਜ਼ਮੈਂਟ ਵੀ ਹੋ ਜਾਂਦੀ ਹੈ। ਹੁਣ ਤੁਸੀਂ ਦੇਖੋਗੇ ਚਾਹੇ ਰਿਲਾਇੰਸ ਵੀ ਹੈ, ਰਿਲਾਇੰਸ ਵੀ ਕਿਤੇ ਨਾ ਕਿਤੇ ਸਕੂਲ ਵੀ ਖੁਲਵਾਉਂਦੀ ਹੈ, ਬੱਚਿਆਂ ਨੂੰ ਯੂਨੀਫਾਰਮਸ ਵੀ ਦਿੰਦੀ ਹੈ, ਬੈਗ ਵੀ ਦਿੰਦੀ ਹੈ, ਹੋਰ ਵੀ ਚੀਜ਼ਾਂ, ਇੱਦਾਂ ਸਾਰੀਆਂ ਚੀਜ਼ਾਂ ਕਰਦੀਆਂ। ਏਅਰਟੈੱਲ ਹੋ ਗਿਆ, ਏਅਰਟੈੱਲ ਇੱਦਾਂ ਦੀਆਂ ਚੀਜ਼ਾਂ ਕਰਦਾ, ਪਰ ਏਅਰਟੈੱਲ ਉਹੀ ਗੱਲ ਹੈ ਜਿਹਨਾਂ ਨੂੰ ਵੀ ਜੋ ਵੀ ਚੀਜ਼ ਦੇਣਗੇ ਉਹਦੇ ਉੱਤੇ ਆਪਣਾ ਫਿਰ ਲੋਗੋ ਲਾ ਕੇ ਦਿੰਦੇ ਹੈ ਨਾ, ਬਸ ਉਸੇ ਨਾਲ ਹੀ ਐਡਵਰਟਾਈਜ਼ਮੈਂਟ ਕਰ ਲੈਂਦੇ। ਅਤੇ ਦੋਨੋਂ ਚੀਜ਼ਾਂ ਦਾ ਫਾਇਦਾ ਹੋ ਜਾਂਦਾ, ਯਾਨੀ ਕਿ ਸਮਾਜ ਦਾ ਭਲਾ ਹੋ ਜਾਂਦਾ ਅਤੇ ਕੰਪਨੀਆਂ ਨੂੰ ਵੀ ਇਸ ਤਰੀਕੇ ਨਾਲ ਫਾਇਦਾ ਹੋ ਜਾਂਦਾ। ਕੰਪਨੀਆਂ ਨੂੰ ਨਾ ਵੀ ਫਾਇਦਾ ਹੋਵੇ, ਸਰਕਾਰ ਨੇ ਬੋਲਿਆ ਕਿ ਤਾਂ ਵੀ ਤੁਹਾਨੂੰ ਖਰਚ ਕਰਨਾ ਹੀ ਪੈਣਾ। ਠੀਕ ਹੈ, ਤਾਂ ਪ੍ਰਾਈਵੇਟ ਅਤੇ ਪਬਲਿਕ ਦੋਨੋਂ ਕੰਪਨੀਆਂ ਨੂੰ ਇਹ ਪੈਸਾ ਖਰਚ ਕਰਨਾ ਹੀ ਕਰਨਾ ਪੈਂਦਾ। ਠੀਕ ਹੈ, ਆਪਣੇ ਜਿੰਨੇ ਵੀ ਮੁਨਾਫਾ ਹੈਗਾ ਮੁਨਾਫੇ ਦਾ 2% ਖਰਚ ਕਰਨਾ ਹੀ ਕਰਨਾ ਹੁੰਦਾ। ਤੁਹਾਨੂੰ ਆਹ ਜਿਹੜੀਆਂ ਲਿਮਿਟਸ ਹੈਗੀਆਂ ਇਹ ਤੁਹਾਨੂੰ ਯਾਦ ਰੱਖਣੀਆਂ ਪੈਣਗੀਆਂ, ਪੇਪਰ ਲਈ ਜ਼ਰੂਰੀ ਹੈ। ਇਹ ਤੁਹਾਨੂੰ ਡਾਇਰੈਕਟਲੀ ਆਹ ਲਿਮਿਟ ਹੈਗੀ ਹੈ ਕਿ 2% ਖਰਚ ਕਰਨਾ ਪੈਣਾ, ਕਿਹੜੀ ਕਿਹੜੀ ਕੰਪਨੀ ਨੂੰ ਖਰਚ ਕਰਨਾ ਪੈਣਾ, ਇਹ ਸਭ ਕੁਛ ਤੁਹਾਨੂੰ ਯਾਦ ਰੱਖਣਾ ਪੈਣਾ। ਠੀਕ ਹੈ, ਅਗਲਾ ਜਿਹੜਾ ਹੈਗਾ SEGAR ਇੰਗਲਿਸ਼, ਇਹਨੂੰ ਇਹਨੂੰ ਬਣਾਇਆ ਇੰਗਲਿਸ਼ 'ਚ ਗਿਆ ਸੀ ਸਾਗਰ। ਠੀਕ ਹੈ, ਸਰਕਾਰ ਨੇ ਇਹਨੂੰ ਸਾਗਰ 'ਚ ਬਣਾਇਆ ਸੀ, ਉਹ SEGAR ਸਾਗਰ ਬਣ ਗਿਆ ਤੁਹਾਡਾ। ਠੀਕ ਹੈ, ਸਾਗਰ ਦਾ ਜਿਹੜਾ ਫੁੱਲ ਫਾਰਮ ਆ ਉਹ ਹੈਗਾ ਖੇਤਰੀ ਵਿੱਚ ਸਾਰਿਆਂ ਲਈ ਸੁਰੱਖਿਆ ਅਤੇ ਵਿਕਾਸ। ਹੁਣ ਕਿਹੜੇ ਖੇਤਰ ਵਿੱਚ, ਖੇਤਰ ਵਿੱਚ ਸਾਰਿਆਂ ਲਈ ਵਿਕਾਸ ਕਿਹੜੇ ਖੇਤਰ ਵਿੱਚ? ਹੁਣ ਦੇਖੋ ਇਹ ਜਿਹੜਾ ਸਾਗਰ ਜਿਹੜਾ ਇਹ ਹੈ, ਇਹ ਪੂਰਾ ਇਨੀਸ਼ੀਏਟਿਵ ਹੈ, ਇਹ ਸਾਗਰ ਸ਼ਾਰਟ ਫਾਰਮ ਬਣਾਇਆ ਹੋਇਆ ਇਹਦਾ ਹੀ। ਠੀਕ ਹੈ, ਇਹਦਾ ਇੰਗਲਿਸ਼ ਵਿੱਚ ਫੁੱਲ ਫਾਰਮ ਬਣਦਾ, ਉੱਥੋਂ ਦੀ SEGAR ਆਉਂਦਾ, ਇੰਗਲਿਸ਼ 'ਚ ਇਹੀ ਹੋਇਆ। ਐਸ ਹੈਗਾ ਸਿਕਿਉਰਿਟੀ ਐਂਡ ਗਰੋਥ ਫੋਰ ਆਲ ਇਨ ਦ ਰੀਜਨ। ਤਾਂ ਸਾਗਰ SAGAR ਇੱਥੋਂ ਦੀ ਇਹਨਾਂ ਨੇ ਸਾਗਰ ਬਣਾਇਆ। ਇਹ ਸਾਗਰ ਕੀ ਹੈ? ਭਾਰਤ ਦੁਆਰਾ ਜਿਹੜੇ ਆਸ ਪਾਸ ਆਪਣੇ ਹਿੰਦ ਮਹਾਂਸਾਗਰ ਦੇ ਦੇਸ਼ ਹੈ ਨਾ, ਜਿਹੜੇ ਟਾਪੂ ਦੇਸ਼ ਹੈ, ਕੋਈ ਵੀ ਦੇਸ਼ ਹੈ, ਆਪਣਾ ਭਾਰਤ ਹੋ ਗਿਆ, ਇਹਦੇ ਥੱਲੇ ਆ ਸ਼੍ਰੀਲੰਕਾ, ਇੱਥੇ ਮਾਲਦੀਵਸ ਹੈ। ਠੀਕ ਹੈ, ਇਹ ਤੋਂ ਥੋੜ੍ਹੀ ਦੂਰ ਜਾਵਾਂਗੇ ਆਪਣੇ ਅਫਰੀਕਾ ਦੀਆਂ ਕੰਟਰੀਆਂ ਵੀ ਪੈਂਦੀਆਂ। ਠੀਕ ਹੈ, ਇੱਧਰ ਆਪਣੇ ਇੰਡੋਨੇਸ਼ੀਆ ਵਰਗੀਆਂ ਕੰਟਰੀਆਂ ਵੀ ਪੈਂਦੀਆਂ, ਹੋਰ ਦੇਸ਼ ਵੀ ਪੈਂਦੇ ਆ। ਇਹ ਜਿੰਨੇ ਵੀ ਆਪਣੇ ਹਿੰਦ ਮਹਾਂਸਾਗਰ ਵਿੱਚ ਦੇਸ਼ ਪੈਂਦੇ ਆ, ਇੱਥੇ ਆਹ ਉੱਤੇ ਓਮਾਨ ਅਤੇ ਯਮਨ ਵਰਗੇ ਦੇਸ਼ ਵੀ ਹੋ ਗਏ, ਸਾਰੇ ਦੇ ਸਾਰੇ ਜਿੰਨੇ ਵੀ ਦੇਸ਼ ਹੈ, ਇਹ ਸਾਰੇ ਦੇਸ਼ਾਂ ਨੂੰ ਇਕੱਠੇ ਲਿਆਉਣ ਦੀ ਕੋਸ਼ਿਸ਼ ਹੈ। ਅਤੇ ਭਾਰਤ ਕਰਨਾ ਕੀ ਚਾਹੁੰਦਾ ਸਾਗਰ ਦੇ ਥਰੂ? ਦੇਖੋ ਆਪਾਂ ਕੋਈ ਪੈਸੇ ਨਹੀਂ ਖਰਚ ਰਹੇ ਇਹਦੇ ਥਰੂ, ਮਤਲਬ ਭਾਰਤ ਸਰਕਾਰ ਕੋਈ ਪੈਸੇ ਨਹੀਂ ਖਰਚ ਰਹੀ। ਆਪਾਂ ਇੱਕ ਤਰੀਕੇ ਨਾਲ ਇਹ ਸਾਰੇ ਦੇਸ਼ਾਂ ਨਾਲ ਜਿੰਨੇ ਵੀ ਹਿੰਦ ਮਹਾਂਸਾਗਰ 'ਚ ਪੈਂਦੇ ਆ, ਇਹ ਸਾਰੇ ਨੂੰ ਆਪਾਂ ਇੱਕ ਕਾਮਨ ਗਰਾਊਂਡ 'ਤੇ ਲਿਆਉਣਾ ਚਾਹੁੰਦੇ ਹਾਂ। ਆਪਣੇ ਰਿਸ਼ਤੇ ਇੱਕ ਤਾਂ ਵਧੀਆ ਹੋ ਜਾਣਗੇ, ਦੂਜਾ ਜਦੋਂ ਸਾਰੇ ਦੇਸ਼ ਮਿਲ ਕੇ ਕੰਮ ਕਰਨਗੇ ਤਾਂ ਜਿਹੜੇ ਹਿੰਦ ਮਹਾਂਸਾਗਰ ਦੀ ਜਿਹੜੀ ਸਿਕਿਉਰਿਟੀ ਹੈ ਨਾ, ਉਹ ਵੀ ਬਣੀ ਰਹੂਗੀ।
ठीक है, जिन्ना भी हिंद महासागर का पानी है इतने कोई भी ट्रेड होंगे कुछ भी होंगे उत्थे कोई भी लुटमार या इदा का कोई चक्कर नहीं रहेगा। हजे अपने हिंद महासागर के खासकर आ जड़ा इलाका है ना इस पासे, इस पासे ना लुटमार की बहुत प्रॉब्लम है। एक किदा सॉरी इतने थोड़े ना अफ्रीका के इतने देश है एक सोमालिया, मैप के नक्शे से देखे इतने सोमालिया पैंदा है। सोमालिया च ना सरकार नहीं हैगी, मतलब कहण नूं सरकार हैगी है, सरकार कोले कोई कंट्रोल नहीं हैगा। उत्थे छोटे छोटे ना गुट बने हुए हैं, माफिया बने हुए हैं, उस एरिया नूं कंट्रोल करते हैं। तो यह पूरा देश बर्बाद है एक तरीके नाल, ये देश है ही नहीं। तो यह लोगों लिए एक होर सोर्स बन गया सी कमाई का, करते कि जितों भी जिहड़ा भी समान इतों की जा रहा है, जिन्ना भी अपनिया वड्डिया वड्डिया शिप्स जा रही समान भर के, यह की करते सी तीन चार लोग कट्ठे होके एक छोटी जी बोट लैके AK-47 अपने नाल इदां दी गंज रख के वह शिप लुट लियांदे सी। देखो एक जिहड़ी मर्चेंट शिप होंदी है, जे वह लुट्टी गई, एक मर्चेंट शिप च करोड़ों का समान हुंदा है। तां इन्हां नूं इह हुंदा है कि जे आपां लुट लईए रिस्क है, पर जे कामयाब हो गए रातों रात करोड़पति बन जाए तां। पर अगलियां लई मजबूरी भी इस चीज़ की है, क्योंकि अगलियां दे इत्थे काम करने का होर चीज का कोई जरिया ही नहीं है, उन्होंने कमाने का जरिया ही है। पर अपना तो नुकसान है ना, जे अपनी कोई शिप लुटी जाए कुछ भी हो जाए तो सारी दुनिया जिन्निया भी नौसेना है सारे ने अपनी कोई ना कोई शिप इत्थे लगाईया हुई है, जिदे नाल आप लगातार जिन्निया भी अपनी मर्चेंट शिप जाती है जितों मर्जी जान, ठीक है, उन्होंने आप लगातार प्रोटेक्शन दे के रखते हैं कि उन्होंने कभी भी लुटिया ना जा सके। तो आप लोंग टर्म च कोशिश की कर रहे हैं, एक तो अपना सारा सारा जिन्ना भी क्षेत्र फैल है, जिन्ना भी भारत के आस पास पैंदा हिंद महासागर, ये उत्ते अपना कंट्रोल बनया रहे, चीन कंट्रोल ना कर सके। तो आप सारे देशों अपने कोले लियाना चाहते हैं, उन्होंने रिश्ते होर पक्के करना चाहते हैं। दूजा इसे रिश्ते पक्के करने उस अपनी इतने की जी सिक्योरिटी है वह भी बढ़ जूगी, ठीक है। आही आप लिखा हुआ सुरक्षा, तो वो सुरक्षा तो क्योंकि कट्ठे आवेंगे तो आप सारे का विकास भी होगा। तो यह सागर इनिशिएटिव है भारत सरकार का, क्लियर है। तो ये थोड़े आज दे करंट अफेयर।